वाहिगुरु जी का खालसा, वाहिगुरु जी की फतेह। अमरीका दे विच स्पैक्ट्रम ते आरसीएन केबल नैटवर्कस राही, कैनेडा दे विच बैल केबल नैटवर्क राही ते वर्ल्डवाइड ग्लोबल सीपीएन, जादू टीवी, रोकू, शावा टीवी, TV84 दी ऑनलाइन स्ट्रीमिंग ते फेसबुक राही साडे नाल जुड़े हुए सारे दर्शकों का मैं अमरवीर सिंह अज दे प्रोग्राम विच तहे दिलों स्वागत करदा। व्यूअर्स, जदों असी इन्हां मुल्कां दे विच बैठे हाँ तां बाहरले मुल्कां दे विच, खास तौर ते जदों असी सिख बच्चियां दी, नौजवानां दी गल करदे हां तां उन्हां दी स्कूलिंग दे हवाले नाल काफ़ी मुश्किलां दा कई बार सामना करना पैंदा। अजिही ही एक खबर आस्ट्रेलिया दे मेलबर्न शहर तों सामने आई है, जिथे कि सिदक नाम दे एक 5 साल बच्चे नूं स्कूल दे विच एडमिशन देण तों इस करके ना कर दित्ती गई क्योंकि उन्हें पटका बन्या होया सी। सो उन्हां दे जिहड़े फादर हैगे आ सागर दीप सिंह, उन्हां वल्लों यूनाइटेड सिक्स दी हैल्प दे नाल उस उन्हूं एज ए डिस्क्रिमिनेशन ऐलान दियां उन्होंने उत्थों दी जिहड़ी विक्टोरिया स्टेट दे विच अदालती जिहड़ी जंग हैगी है वह शुरू की है। सो ये लड़ाई की है, असीं सानू इत्थे बैठियां नूं किवें दीआं प्रॉब्लम्स आउंदियां ने इन्हां मुल्कां दे विच ते उन्हां नूं टैकल करन दे लई असीं की कर सकदे हां, ये सारे इशू दे उपर जिहड़ी हैगी है अज असीं गलबात करांगे। अज दी गलबात दे लई जिहड़े केस ये रिप्रजेंट कर रहे आ, लीगल हैल्प दे रहे आ उस परिवार नूं यूनाइटेड सिक्स, उन्हां दे डायरैक्टर बीबी मजिंदरपाल कौर साडे नाल आस्ट्रेलिया तों फोन लाइन ते जुड़े होए ने मेलबर्न तो। आओ उन्हां नाल मिल के अज दी विचार चर्चा की शुरुआत करदे हां। हाँ जी मजिंदरपाल कौर जी, तुहाडा स्वागत है जी। वाहिगुरु जी का खालसा, वाहिगुरु जी की फतेह। मजिंदरपाल कौर जी, सारे तो पहला तो मैं इस केस संबंधी ही तुहाडे कोलों जानना चाहूंगा कि एग्जैक्टली यह केस की हैगा ते इहदा लेटेस्ट जिहड़ी अपडेट हैगी है, क्योंकि केस हुण कोर्ट दे विच चला गया, सो की अपडेट की हैगी है इस बारे लेटेस्ट? हाँ जी वीर जी, ਸਾਡੇ ਦਰਸ਼ਕਾਂ ਲਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਪਿਛਲੇ ਦਿਨਾਂ ਤੋਂ, ਸੋਮਵਾਰ ਤੋਂ ਲੱਗ ਕੇ ਬੁੱਧਵਾਰ ਤੱਕ ਜਿਹੜੀ ਟ੍ਰਾਈਬਿਊਨਲ ਹੈ, ਜਿਸਦਾ ਨਾਂ ਹੈ ਵਿਕਟੋਰੀਅਨ ਸਿਵਲ ਐਂਡ ਐਡਮਿਨਿਸਟ੍ਰੇਟਿਵ ਟ੍ਰਾਈਬਿਊਨਲ ਨੇ ਬਿਆਨ ਸੁਣੇ ਸਨ ਸਿਦਕ ਬੇਟੇ ਦੇ ਪਿਤਾ ਤੋਂ, ਮਾਤਾ ਤੋਂ, ਜੋ ਸਰਦੀਪ ਸਿੰਘ ਤੇ ਅਨੁਰੀਤ ਕੌਰ ਹੈ, ਤੇ ਸਕੂਲ ਦੇ ਵੱਲੋਂ ਪ੍ਰਿੰਸੀਪਲ ਤੇ ਸਕੂਲ ਦੇ ਫਾਊਂਡਰ ਚੇਅਰਮੈਨ ਤੋਂ ਬਿਆਨ ਸੁਣੇ ਸਨ ਕਿ ਉਸ ਦਿਨ ਕੀ ਹੋਇਆ ਜਾਂ ਉਸ ਦਿਨਾਂ ਵਿੱਚ ਕੀ ਹੋਇਆ ਪਿਛਲੇ ਸਾਲ ਮਾਰਚ ਵਿੱਚ, ਜਦੋਂ ਸਾਗਰਦੀਪ ਸਿੰਘ ਆਪਣਾ 5 ਸਾਲ ਦੇ ਬੇਟੇ ਨੂੰ ਉਸ ਸਕੂਲ ਜੋ ਮੈਲਟਨ ਕ੍ਰਿਸਚਨ ਕਾਲਜ ਦੇ ਨਾਂ ਦਾ ਸਕੂਲ ਹੈ, ਦਾਖਲਾ ਲੈਣ ਗਏ। ਤੇ ਤੁਸੀਂ ਜਿਸ ਤਰ੍ਹਾਂ ਆਪ ਹੀ ਦੱਸਿਆ ਹੈ ਕਿ ਜਦੋਂ ਉਹਨਾਂ ਨੇ ਚਾਹਿਆ ਕਿ ਉਹਨਾਂ ਦਾ ਬੱਚਾ ਐਨਰੋਲ ਹੋਵੇ ਤੇ ਉਸ ਸਕੂਲ ਨੇ ਕਿਹਾ ਕਿ ਨਹੀਂ, ਸਾਡੇ ਸਕੂਲ ਦੇ ਯੂਨੀਫਾਰਮ ਰੂਲ ਅਨੁਸਾਰ ਸਿਰ ਤੇ ਕੁਛ ਨਹੀਂ ਹੋ ਸਕਦਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਸਾਨੂੰ ਕੋਈ ਸੈਕੂਲੈਰਿਟੀ ਕਰਕੇ, ਧਰਮ ਦੀ ਨਾਪਕਤਾ ਕਰਕੇ ਕਹਿ ਰਹੇ ਹਾਂ, ਅਸੀਂ ਕਹਿ ਰਹੇ ਹਾਂ ਕਿ ਸਾਡੇ ਯੂਨੀਫਾਰਮ ਵਿੱਚ ਸਿਰ ਦੇ ਉੱਪਰ ਕੁਛ ਨਹੀਂ ਹੋਣਾ ਚਾਹੀਦਾ, ਇਸ ਕਰਕੇ ਇਸ ਬੱਚੇ ਨੂੰ ਅਸੀਂ ਪਟਕਾ ਨਹੀਂ ਸੁਝਾ ਸਕਦੇ। ਪਰ ਬਿਆਨ ਦੇਣ ਵੇਲੇ ਇਹ ਵੀ ਪ੍ਰਗਟ ਹੋਇਆ ਸੀ ਕਿ ਸਾਗਰਦੀਪ ਸਿੰਘ ਨੇ ਕਿਹਾ ਕਿ ਪ੍ਰਿੰਸੀਪਲ ਨੇ ਇਹ ਵੀ ਨਾਲ ਕਿਹਾ ਸੀ, ਪਰ ਪ੍ਰਿੰਸੀਪਲ ਮਨਾ ਕਹਿੰਦੇ ਨੇ ਕਰਦੇ ਨੇ ਕਿ ਮੈਂ ਨਹੀਂ ਸਿੱਖਿਆ, ਪਰ ਕਹਿੰਦੇ ਕਿ ਇਹ ਕਿਹਾ ਸੀ ਕਿ ਬੱਚੇ ਨੂੰ ਵਾਲ ਵੀ ਕੱਟਣੇ ਪੈਣੇ ਨੇ। ਨਾ ਸਕੂਲ ਦੇ ਰੂਲਸ ਦੇ ਵਿੱਚ ਸਪਸ਼ਟ ਲਿਖਿਆ ਹੈ boys of the school will have to have their hair short, matlab ki chote vaal hone chahiye ne, katte vaal ji, to matlab paave kya ja nahi kiya, par unhe rules vich short hair di lod si, je kise karan je mata pita mann nahi jande, jaan France vich unhan nu manna paya si ki nange sir bacche school nu ja rahe san, unhan ne oh nahi si manzoor karna, kyunki France de vich ta unhan ne nahi si kiya ki tonu vaal katne paine ne ji, aur natija ohi ho reha hai। ਪਰ ਮੈਲਬਨ ਦੇ ਇਸ ਸਕੂਲ ਦੇ ਵਿੱਚ ਇੱਕ ਸਪਸ਼ਟ ਲਿਖਿਆ ਸੀ ਦੈਟ ਅ ਸਮਾਲ ਸਿਕ ਬੋਏ ਬਾਈ ਯੂਰ ਪਾਰਡਨ ਏ ਬੋਏ ਸਟੂਡੈਂਟ ਬੋਏ ਸ਼ੈਲ ਹੈਵ ਹਿਸ ਹੈਅਰ ਸ਼ੋਰਟ। ਸੋ ਇਹ ਕੇਸ ਟ੍ਰਾਈਬਿਊਨਲ ਤੱਕ ਕਿਸ ਤਰ੍ਹਾਂ ਪਹੁੰਚੀ? ਇਹ ਸਾਗਰਦੀਪ ਸਿੰਘ ਜੋ ਆਪ ਆਈ ਟੀ ਦੇ ਪ੍ਰੋਫੈਸ਼ਨਲ ਨੇ, ਕਾਨੂੰਨੀ ਤੌਰ ਤੇ ਇਹਨਾਂ ਨੂੰ ਕੋਈ ਗਿਆਨ ਨਹੀਂ ਸੀ, ਇਹਨੂੰ ਜਦੋਂ ਇਹਨਾਂ ਨਾਲ ਇਹ ਗੱਲ ਹੋਈ, ਇਹਨਾਂ ਨੇ ਆਪ ਖੋਜ ਕੀਤੀ, ਇਹਨਾਂ ਨੇ ਆਪ ਗੂਗਲ ਜਾ ਕੇ ਖੋਜ ਕੀਤੀ ਵੀ ਕੀ ਤਰੀਕਾ ਹੈ ਇਸ ਦੀ ਜਸਟਿਸ ਲੈਣ ਦਾ। ਹੁਣ ਦੇਖੋ ਇਹਨਾਂ ਦੀ ਬਹਾਦਰੀ, ਕਈ ਲੋਕ ਉਹਨਾਂ ਨੂੰ ਉਸ ਲੇਖ ਵਿੱਚ ਕਹਿੰਦੇ ਸਨ ਤੁਸੀਂ ਤੁਹਾਨੂੰ ਹੋਰ ਕੋਈ ਸਕੂਲ ਨਹੀਂ ਲੱਭਾ, ਉੱਥੇ ਵੀ ਸਿੱਖ ਹਨ ਜਿੱਥੇ ਇਹ ਕਹਿੰਦੇ ਸਨ ਤੇ ਉੱਥੇ ਵੀ ਉਹ ਸਿੱਖ ਹੈ ਸਾਗਰਦੀਪ ਸਿੰਘ ਵਰਗੇ, ਜਿਨ੍ਹਾਂ ਨੇ ਆਪ ਖੋਜ ਕਰਕੇ ਇੱਕ ਕੇਸ ਪਾਈ ਪਹਿਲਾਂ ਹਿਊਮਨ ਰਾਈਟ ਕਮਿਸ਼ਨ ਦੇ ਸਾਹਮਣੇ, ਉਹ ਨਹੀਂ ਹੱਲ ਹੋਇਆ, ਫਿਰ ਜਾਂਦੇ ਜਾਂਦੇ ਇਹਨਾਂ ਨੇ
केस पाए अक्टूबर पिछले साल विच वी कैट विच जिहड़ा विक्टोरियन सिविल एंड एडमिनिस्ट्रेटिव ट्राइब्यूनल दे सामने है। ਇਹ ਕੇਸ ਬਾਹਰ ਨਹੀਂ ਸੀ ਆਉਣੀ ਜੇ ਐਸ ਬੀ ਐਸ ਰੇਡੀਓ ਸਟੇਸ਼ਨ ਦੇ ਪ੍ਰਸਿੰਦਰ ਸਿੰਘ ਨੇ ਇਹ ਗੱਲ ਜਨਵਰੀ ਵਿਚ ਨਾ ਕੱਢੀ ਹੁੰਦੀ। ਤੁਸੀਂ ਇਹ ਬਿਆਨ ਜਨਵਰੀ ਦੇ ਐਸ ਬੀ ਐਸ ਰਾਹੀਂ ਸੁਣੇ ਹੋਣਗੇ ਕਿਉਂਕਿ ਗੱਲ ਵਾਵਾ ਫੈਲੀ ਸੀ। ਸਿਦਕ ਸਿੰਘ 5 ਸਾਲਾਂ ਦੇ ਬੱਚੇ ਨੂੰ ਸਕੂਲ ਵਿਚ ਪਾਬੰਦੀ ਹੈ, ਇਸ ਕਰਕੇ ਐਨਰੋਲ ਨਹੀਂ ਕੀਤਾ ਗਿਆ। ਸਾਡੇ ਕੰਨ ਪਏ ਯੂਨਾਈਟਿਡ ਸਟੇਟਸ ਦੇ, ਸਾਨੂੰ ਲੱਗਾ ਵੀ ਸਾਡੀ ਡਿਊਟੀ ਹੈ ਜੇ ਅਸੀਂ ਫਰਾਂਸ ਵਿਚ ਇਹ ਕੰਮ ਕਰਦੇ ਹਾਂ, ਯੂ ਐਸ ਏ ਵਿਚ ਸਾਡਾ ਚੈਪਟਰ ਹੈ, ਬੈਲਜੀਅਮ ਵਿਚ ਵੀ ਇਹ ਕੰਮ ਕੀਤਾ ਹੈ ਤੇ ਆਸਟ੍ਰੇਲੀਆ ਵਿਚ ਵੀ ਸਾਡਾ ਚੈਪਟਰ ਹੈ, ਮੈਲਬਰਨ ਵਿਚ ਸਾਨੂੰ ਇਹ ਕੇਸ ਚੁੱਕਣੀ ਚਾਹੀਦੀ ਹੈ। ਸੋ ਅਸੀਂ ਸਾਗਰਦੀਪ ਹੁਣਾਂ ਨੂੰ ਸੰਪਰਕ ਕੀਤਾ ਤੇ ਉਹਨਾਂ ਨੂੰ ਪੁੱਛਿਆ ਤੁਹਾਡਾ ਕੋਈ ਵਕੀਲ ਹੈ? ਕੋਈ ਨਹੀਂ, ਅਸੀਂ ਇਕੱਲੇ ਲੜ ਰਹੇ ਹਾਂ। ਤੇ ਇੱਕ ਪਾਸੇ ਮੈਂ ਕਹਾਂਗੀ ਤਰਸ ਵੀ ਆਇਆ, ਤਰਸ ਇਜ਼ ਰੋਂਗ ਵਰਡ, ਪਰ ਇੱਕ ਹਮਦਰਦੀ ਆਈ ਕਿ ਇਹ ਇਕੱਲੇ ਕਿਉਂ ਲੜ ਰਹੇ ਨੇ, ਇਹਨਾਂ ਦੇ ਸਾਥ ਕਿਉਂ ਨੀ ਕੋਈ ਖੜਾ ਹੋਇਆ ਤੇ ਸਾਨੂੰ ਖੜਾ ਹੋਣਾ ਚਾਹੀਦਾ ਹੈ। ਪਰ ਤੁਹਾਨੂੰ ਪਤਾ ਹੈ ਵਕਾਲਤ ਦੇ ਵਿਚ ਖਰਚੇ ਬਹੁਤ ਹੁੰਦੇ ਨੇ। ਇੱਕ ਵਕੀਲ ਜੀ ਬਿਲਕੁਲ, ਇਹਨੂੰ ਮਾਮੂਲੀ ਜਿਹਾ ਕਰਨਾ ਹੋਵੇ ਤੁਹਾਡੇ ਆਪਣੇ ਘਰਾਂ ਦੇ ਕੰਮਾਂ ਵਿਚ, ਤੁਹਾਨੂੰ ਪਤਾ ਤੁਹਾਨੂੰ ਹਜ਼ਾਰਾਂ ਦੇ ਡਾਲਰ ਕੱਢਣੇ ਪੈਂਦੇ ਨੇ ਤੇ ਇਹ ਤਾਂ ਜੇ ਬਹੁਤ ਲੰਬੀ ਗੱਲ ਹੋਣੀ ਹੈ ਕਿਉਂਕਿ ਇੱਕ ਸਕੂਲ ਨੇ, ਕ੍ਰਿਸਚਨ ਸਕੂਲ ਨੇ ਜੇ ਇੱਕ ਡਿਨਾਇਲ ਦਿੱਤੀ ਹੈ ਸਿੱਖ ਦੇ ਰਿਲੀਜੀਅਸ ਰਾਈਟ ਦੀ, ਉਹਨਾਂ ਨੇ ਵੀ ਕੇਸ ਬਹੁਤ ਲੰਬੀ ਕਰਾਉਣੀ ਹੈ। ਸੋ ਯੂਨਾਈਟਿਡ ਸਿੱਖ ਦੀ ਇੱਕ ਕਹਾਂ ਕਿ ਰੱਬ ਦੀ ਕਿਰਪਾ ਹੈ ਕਿ ਸਾਡੇ ਕੋਲ ਇੱਕ ਐਸੋਸੀਏਸ਼ਨ ਹੈ ਜਿੱਥੇ ਸਾਡੇ ਸੰਪਰਕ ਵਿਚ ਹੈ ਵੱਡੇ ਵੱਡੇ ਵਕੀਲਾਂ ਦੇ ਮਹਿਕਮੇ, ਜਿਹਨਾਂ ਰਾਹੀਂ ਅਸੀਂ ਇਹਨਾਂ ਨੂੰ ਹਰਬਰਟ ਸਮਿਥ ਫ੍ਰੀ ਹਿਲਸ, ਇੱਕ ਬਹੁਤ ਉੱਗਾ ਪੁੱਗਾ ਲਾਅ ਫਰਮ ਹੈ ਪੂਰੇ ਆਸਟ੍ਰੇਲੀਆ ਦਾ, ਦੁਨੀਆਂ ਦਾ, ਉਹਨਾਂ ਦੀ ਸੇਵਾ ਨਿਸ਼ਕਾਮ ਦਵਾਈ ਜੀ ਪ੍ਰੋਬੋਨੋ ਇਹਨਾਂ ਨੇ ਕੀਤਾ ਸੀ। ਕਹਿੰਦੇ ਨਾ ਸਿੱਖ ਬਹੁਤ ਨਿਸ਼ਕਾਮ ਸੇਵਾ ਕਰਦੇ ਨੇ, ਤੇ ਦੁਨੀਆਂ ਵਿਚ ਬਹੁਤ ਦਾਨੀ ਲੋਕ ਨੇ ਜਿਹੜੇ ਇਹ ਸੇਵਾ ਕਰਦੇ ਨੇ। ਸੋ ਸਾਨੂੰ ਇਹ ਬਹੁਤ ਵੱਡੀ ਲੋੜ ਸੀ ਕਿ ਕੋਈ ਚੰਗਾ ਵਕੀਲ ਹੋਵੇ, ਕੋਈ ਚੰਗੇ ਵਕੀਲ ਦੀ ਆਫਿਸ ਹੋਵੇ, ਕਿਉਂਕਿ ਇੱਕ ਕੰਮ ਅਮਰੀਕੀ ਦਾ ਹੈ ਤੇ ਇਹ ਐਫੀਸ਼ੀਐਂਟਲੀ ਕਰਨਾ ਹੈ, ਕੋਈ ਵਿਹਲੇ ਬੰਦੇ ਦਾ ਕੰਮ ਨਹੀਂ ਹੈ ਜੀ ਬਿਲਕੁਲ, ਹੈਜ਼ ਬੀ ਪ੍ਰੋਫੈਸ਼ਨਲੀ ਹੈਂਡਲਡ। ਸੋ ਉਸ ਤਰ੍ਹਾਂ ਹੀ ਸਾਨੂੰ ਸਾਥ ਹੋਰ ਕਿਸੇ ਹੋਰਨਾਂ ਨੇ ਬਹੁਤ ਦਿੱਤਾ ਸੀ ਵੀ ਅਸੀਂ ਮਦਦ ਕਰਾਂਗੇ ਤੇ ਅਸੀਂ ਉਹਨਾਂ ਸਾਰਿਆਂ ਨੂੰ ਮੁੱਖ ਰੱਖ ਕੇ ਇੱਕ ਫਰਮ ਨੂੰ ਅਪੁਆਇੰਟ ਕੀਤਾ। ਉਹਨਾਂ ਨੇ ਗਾਂ ਜਿਹੜਾ ਬੈਰਿਸਟਰ ਹੁੰਦਾ ਆ ਕਾਉਂਸਲ ਜਿਵੇਂ ਕਿਹਦਾ, ਜਿਵੇਂ ਕੋਰਟ ਵਿਚ ਜਾਣਾ ਹੁੰਦਾ, ਉਹਨਾਂ ਉਸ ਕਾਉਂਸਲ ਨੇ ਵੀ ਇਹ ਨਿਸ਼ਕਾਮ ਲਈ ਸੇਵਾ, ਉਹਦਾ ਨਾਂ ਹੈ ਇਲਾਈਜ਼ ਆਫ ਹੋਪ। ਸੋ ਇਹ ਕੰਮ ਪਿਛਲੇ ਜਦੋਂ ਸਾਡੇ ਸੰਪਰਕ ਵਿਚ ਆਇਆ ਜਨਵਰੀ ਵਿਚ, ਫਿਰ ਉਸ ਤੋਂ ਬਾਅਦ ਮਾਰਚ ਵਿਚ ਪਹਿਲਾਂ ਹੇਅਰਿੰਗ ਹੋਣੀ ਸੀ, ਪੋਸਟਪੋਨ ਹੋਈ ਤੇ ਹੁੰਦੇ ਹੁੰਦੇ ਅੱਜ ਜੁਲਾਈ 24 ਤਰੀਕ ਸ਼ੁਰੂ ਹੋਈ ਸੀ, ਜਿਹੜੀ ਕੱਲ ਸੰਪੂਰਨ ਹੋਈ ਹੈ ਬਿਆਨਾਂ ਦੇ ਤੌਰ ਤੇ। ਤੇ ਟ੍ਰਾਈਬਿਊਨਲ ਦੇ ਜਿਹੜੇ ਮੈਂਬਰ ਹੈ ਲੇਡੀ ਕਾਲ ਜੂਲੀ ਗ੍ਰੈਂਜ, ਉਹਨੇ ਕਿਹਾ ਵੀ ਇਹ ਕਿਉਂਕਿ ਇੱਕ ਤਰ੍ਹਾਂ ਦੀ ਟੈਸਟ ਕੇਸ ਬਣ ਜਾਣੀ ਹੈ, ਕਿਉਂਕਿ ਇਹਦੇ ਵਿਚ ਜਿਹੜੀਆਂ ਦਲੀਲਾਂ ਹਨ ਉਹਦੇ ਲਈ ਪਹਿਲਾਂ ਕੋਈ ਲੀਗਲ ਪ੍ਰੈਸੀਡੈਂਟ ਨਹੀਂ ਹੈ, ਮਤਲਬ ਲੀਗਲ ਕੀ ਕਹਾਂ ਐਗਜ਼ਾਮਪਲ ਨਹੀਂ ਹੈ। ਇਸ ਕਰਕੇ ਮੈਨੂੰ ਥੋੜਾ ਜਿਹਾ ਟਾਈਮ ਮੈਂ ਇਸ ਕੇਸ ਤੇ ਲਾਉਣਾ ਹੈ, ਮੈਂ ਅੱਜ ਹੀ ਜਜਮੈਂਟ ਦੇਵਾਂਗੀ, ਪਰ ਛੇਤੀ ਤੋਂ ਛੇਤੀ ਤੁਹਾਨੂੰ ਪਤਾ ਲੱਗ ਜਾਏਗਾ ਇਸਦਾ ਕੀ ਨਿਚੋੜ ਹੈ। ਪਰ ਉਹਨੇ ਨਾਲ ਨਾਲ ਇਹ ਕਿਹਾ, ਐਕਚੁਲੀ ਕੇਸ ਸ਼ੁਰੂ ਹੋਣ ਤੋਂ ਪਹਿਲਾਂ ਪਹਿਲੇ ਦਿਨ ਬਿਆਨ ਸੁਣਨ ਤੋਂ ਪਹਿਲਾਂ ਉਹਨੇ ਕਿਹਾ ਸੀ ਕਿ ਦੋਵੇਂ ਧਿਰਾਂ ਬਹਿ ਕੇ ਇਸ ਨੂੰ ਰਿਜ਼ੋਲਵ ਨਹੀਂ ਕਰਦੀਆਂ, ਕਰ ਸਕਦੀਆਂ, ਕੀਤਾ ਹੈ ਤੇ ਅਸੀਂ ਤਾਂ ਚੁੱਪ ਰਹੇ ਕਿਉਂਕਿ ਸਾਨੂੰ ਪਤਾ ਸੀ ਵੀ ਸਕੂਲ ਦਾ ਜਿਹੜਾ ਪੋਜੀਸ਼ਨ ਹੈ ਉਹ ਹਿੱਲਣ ਵਾਲਾ ਨਹੀਂ ਹੈ। ਸਕੂਲ ਦਾ ਜਿਹੜਾ ਵਕੀਲ ਸੀ ਉਹਨੇ ਕਿਹਾ ਵੀ ਸਕੂਲ ਨੇ ਇਹ ਕਾਨੂੰਨ ਨਹੀਂ ਬਦਲਾਉਣਾ। ਸੋ ਉਸ ਵੇਲੇ ਟ੍ਰਾਈਬਿਊਨਲ ਉਹਨੇ ਸੋਚਿਆ, ਅੱਛਾ ਕਹਿੰਦੀ ਜੇ ਕਿਸੇ ਕਾਰਨ, ਇਹ ਬਿਆਨ ਸੁਣਨ ਤੋਂ ਪਹਿਲਾਂ ਉਹਨੇ ਬੋਲਿਆ, ਜੇ ਕਿਸੇ ਕਾਰਨ ਜਾਂ ਕਿਸੇ ਮੇਰੇ ਇਹ ਨਤੀਜਾ ਹੋਇਆ, ਮੇਰਾ ਇਹ ਡਿਸੀਜਨ ਹੋਇਆ ਕਿ ਡਿਸਕ੍ਰਿਮੀਨੇਸ਼ਨ ਹੋਇਆ ਹੈ, ਮੈਂ ਕੰਪਲਸਰੀ ਰੈਜ਼ੋਲੂਸ਼ਨ ਦਾ ਆਰਡਰ ਪਾਸ ਕਰਾਂਗੀ। ਕਹਿਣ ਦਾ ਮਤਲਬ ਜੇ ਮੈਂ ਵੇਖਿਆ ਗਿਆ ਕਿ ਸਕੂਲ ਗਲਤ ਸੀ, ਪਰ ਮੈਂ ਕਹਾਂਗੀ ਦੋਵੇਂ ਧਿਰਾਂ ਬਹਿ ਕੇ ਇਸਦਾ ਹੱਲ ਕੱਢੋ, ਕਿਉਂਕਿ ਮਾਤਾ ਪਿਤਾ ਕਹਿੰਦੇ ਸਨ ਸਕੂਲ ਅਸੀਂ ਉਸੇ ਸਕੂਲ ਚ ਪਾਉਣ ਨੂੰ ਮਨਜ਼ੂਰ ਹਾਂ, ਅਸੀਂ ਕਰਨਾ ਚਾਹੁੰਦੇ ਹਾਂ। ਭਾਵੇਂ ਇੰਨੀ ਵੱਡੀ ਲੜਾਈ ਤੋਂ ਬਾਅਦ ਵੀ ਸਾਗਰਦੀਪ ਦੀ ਬਹਾਦਰੀ ਵੇਖੋ, ਕਹਿੰਦੇ ਸੀ ਅਸੀਂ ਉਸ ਸਕੂਲ ਚ ਦਰਜ ਕਰਦੇ ਸਕਦੇ ਸਾਡਾ ਬੱਚਾ, ਸਾਨੂੰ ਕੋਈ ਡਰ ਨਹੀਂ ਹੈ ਵੀ ਇੱਥੇ ਕੀ ਹੋਏਗਾ। ਪਰ ਇੱਕ ਦੂਸਰੇ ਪਾਸੇ ਸਕੂਲ ਕਹਿੰਦਾ ਅਸੀਂ ਤਾਂ ਕਾਨੂੰਨ ਹੀ ਨਹੀਂ ਬਦਲਾਉਣਾ। ਸੋ ਭਾਵੇਂ ਕੋਰਟ ਡਿਸਕ੍ਰਿਮੀਨੇਸ਼ਨ ਪਰੂਫ ਡਿਸਕ੍ਰਿਮੀਨੇਸ਼ਨ ਫਾਈਂਡ ਕਰ ਦੇਵੇ, ਪਰ ਉਸ ਤੋਂ ਬਾਅਦ ਸਕੂਲ ਵਿੱਚ ਬੱਚੇ ਨੂੰ ਖਿਲਾਉਣਾ, ਉਹ ਅਕੋਰਡਿੰਗ ਟੂ ਦ ਟ੍ਰਾਈਬਿਊਨਲ ਚੀਫ, ਉਹ ਕਹਿੰਦੀ ਵੀ ਪਹਿਲਾਂ ਸਿਲਾ ਸਫਾਈ ਕਰੋ ਇਸ ਗੱਲ ਤੇ ਵੀ ਤੁਸੀਂ ਕਿਸ ਤਰ੍ਹਾਂ ਬੱਚੇ ਨੂੰ ਖਿਲਾਓਗੇ। ਜੀ ਬਿਲਕੁਲ, ਇਹ ਕੇਸ ਹੁਣ ਮੁੱਕ ਚੁੱਕੀ ਹੈ ਇਨ ਟਰਮਸ ਆਫ ਐਵੀਡੈਂਸ, ਤੇ ਜੱਜ ਟ੍ਰਾਈਬਿਊਨਲ ਮੈਂਬਰ ਦੀ ਪੋਜੀਸ਼ਨ ਆਏਗੀ, ਹਫ਼ਤੇ ਲੱਗ ਜਾਣਗੇ, ਰੱਬ ਨਾ ਕਰੇ ਮਹੀਨੇ ਲੱਗ ਜਾਣਗੇ, ਜੋ ਵੀ ਹੈ। ਪਰ ਸਾਡੇ ਲਈ ਇਸ ਵੇਲੇ ਇੱਕ ਮੌਕਾ ਹੈ ਪੂਰੇ ਆਸਟ੍ਰੇਲੀਅਨ ਸਿੱਖਾਂ ਦਾ,
ਕਿ ਜੇ ਜਿੱਥੇ ਜਿੱਥੇ ਕੁਈਨਸਲੈਂਡ ਦੀ ਇਹ ਪ੍ਰੋਬਲਮ ਆ ਰਹੀ ਹੈ, ਵਿਕਟੋਰੀਆ ਸਟੇਟ ਜਿਹਦੇ ਵਿੱਚ ਮੈਲਬਰਨ ਹੈ, ਇੱਥੇ ਤਾਂ ਫਿਰ ਵੀ ਕਾਨੂੰਨ ਹਨ ਚਾਰਟਰ ਆਫ ਹਿਊਮਨ ਰਾਈਟਸ ਐਂਡ ਰਿਸਪੋਂਸਿਬਿਲਿਟੀ, ਇੱਥੇ ਇਕੁਅਲ ਓਪਰਚੁਨਿਟੀ ਐਕਟ ਹੈ ਜਿਹਦੇ ਹੇਠਾਂ ਸਾਧਵਜੀਤ ਸਿੰਘ ਨੇ ਕੇਸ ਪਹਿਲਾਂ ਦਰਜ ਕੀਤੀ ਸੀ। ਕੁਈਨਸਲੈਂਡ ਵਿੱਚ ਐਸਾ ਕਾਨੂੰਨ ਨਹੀਂ ਹੈ, ਹੋਰ ਸਟੇਟਾਂ ਵਿੱਚ ਨਹੀਂ ਹੈ। ਮੈਂ ਸੁਣਿਆ ਸੀ ਸ਼ਾਇਦ ਇੱਕ ਹੋਰ ਸਟੇਟ ਵਿੱਚ ਹੈ ਐਸਾ ਕਾਨੂੰਨ, ਬਟ ਅਦਰਵਾਈਜ਼ ਦੇਰ ਇਜ਼ ਨੋ ਸੱਚ ਪ੍ਰੋਟੈਕਸ਼ਨ ਫੋਰ ਹਿਊਮਨ ਰਾਈਟਸ ਫੋਰ ਰਿਲੀਜੀਅਸ ਫਰੀਡਮ ਇਨ ਅਦਰ ਸਟੇਟ। ਉੱਥੇ ਜਿਹੜੇ ਸਿੱਖ ਬੱਚੇ ਕੀ ਕਰਦੇ ਹੋਣਗੇ, ਕੱਲ੍ਹ ਰਾਤ ਅਸੀਂ ਕ੍ਰੇਗੀਬਨ ਗੁਰਦੁਆਰੇ ਗਏ ਕਿਉਂਕਿ ਕੇਸ ਤੋਂ ਬਾਅਦ ਸਾਡੀ ਚਾਹ ਸੀ ਕਿ ਅਸੀਂ ਸੰਗਤ ਦੇ ਰੂਪ ਵਿੱਚ ਜਾ ਕੇ ਵਾਹਿਗੁਰੂ ਦਾ ਧੰਨਵਾਦ ਕਰੀਏ ਵੀ ਕੇਸ ਸੁਣੀ ਚੱਲੀ ਸੀ। ਤੇ ਉੱਥੇ ਸੰਗਤਾਂ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਲੰਗਰ ਹਾਲ ਦੇ ਵਿੱਚ, ਤੇ ਮੇਰੇ ਨਾਲ ਇੱਕ ਖੜੀ ਭੈਣ ਕਹਿ ਰਹੀ ਸੀ, ਮੈਨੂੰ ਨਹੀਂ ਜਾਣਦੀ, ਸਿਰਫ ਉਹਨੇ ਮੈਨੂੰ ਰੇਡੀਓ ਤੇ ਸੁਣਿਆ ਸੀ ਜਾਂ ਕਿਤੇ ਵੇਖਿਆ ਸੀ, ਉਹ ਕਹਿੰਦੀ ਵੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਠੀਕ ਹੈ, ਪਰ ਮੈਂ ਸੋਚਦੀ ਹਾਂ ਮੈਨੂੰ ਆਪਣੇ ਬੱਚੇ ਦੇ ਵਾਲ ਕੱਟਣੇ ਪੈਣੇ ਨੇ, ਮੈਂ ਤਾਂ ਗੁਰੂ ਘਰ ਖਲੋਤੀ ਹਾਂ ਵੀਰ ਜੀ। ਤੇ ਉਸ ਵੇਲੇ ਮੈਨੂੰ ਮੇਰੇ ਕੰਨ ਵਿੱਚ ਇਹ ਪਿਆ ਹੋਵੇ ਵੀ ਕਿਸੇ ਮਾਤਾ ਨੂੰ ਇੱਕ ਸੋਚ ਵਿੱਚ ਵੀ ਆ ਸਕਦਾ ਹੈ ਕਿ ਉਹਨੂੰ ਆਪਣੇ ਬੱਚੇ ਦੇ ਕੇਸ਼ ਕੱਟਣੇ ਪੈ ਰਹੇ ਨੇ। ਤੇ ਉਹਨੇ ਆਪ ਹੀ ਦੱਸਿਆ ਵੀ ਮੇਰੇ ਇੱਕ ਗੁਆਂਢੀ ਸੀ ਜਾਂ ਕੋਈ ਰਿਸ਼ਤੇਦਾਰ ਸੀ ਜਿਹਨੇ ਕੱਟ ਵੀ ਦਿੱਤੇ ਸਨ ਸਕੂਲ ਦਰਜ ਹੋਣ ਲਈ। ਅਸੀਂ ਸੋਚਦੇ ਹਾਂ ਕਿ ਆਸਟ੍ਰੇਲੀਆ ਵਿੱਚ ਕਿੰਨੇ ਸਿੱਖ ਵਸੇ ਨੇ, 1 ਲੱਖ ਤੋਂ ਜ਼ਿਆਦਾ ਹੈ, ਇਹ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਤੇ ਉਹ ਵੀ ਕਹਿ ਰਹੇ ਲੋਕ ਨੇ ਜਿਹੜੇ ਕਹਿੰਦੇ ਵੀ ਹੋਰ ਸਕੂਲ ਵਿੱਚ ਪਾ ਦੇਣਾ ਸੀ ਬੱਚੇ ਨੂੰ ਸਾਗਰਦੀਪ ਸਿੰਘ ਜੀ, ਪਰ ਇਹ ਪ੍ਰੋਬਲਮ ਛੋਟੀ ਨਹੀਂ ਹੈ ਸਿਰਫ ਸਾਗਰਦੀਪ ਸਿੰਘ ਜੀ ਦੀ ਨਹੀਂ ਹੈ, ਇਹ ਬਹੁਤ ਕੇਸਿਸ ਹੋ ਰਹੇ ਨੇ ਜਿੱਥੇ ਚੰਗੇ ਸਕੂਲਾਂ ਵਿੱਚ, ਆਮ ਤੌਰ ਤੇ ਕ੍ਰਿਸਚਨ ਸਕੂਲ ਹੁੰਦੇ ਨੇ, ਜੋ ਤੁਸੀਂ ਇੰਡੀਆ ਤੋਂ ਆਏ ਹੋ ਤੁਹਾਨੂੰ ਪਤਾ ਹੈ ਕਾਨਵੈਂਟ ਸਕੂਲ ਦੀ ਇੱਕ ਲੇਬਲ ਹੁੰਦੀ ਹੈ ਕਿ ਇੱਥੇ ਪੜ੍ਹਾਈ ਚੰਗੀ ਹੁੰਦੀ ਹੈ। ਉਸੇ ਤਰ੍ਹਾਂ ਇੱਥੇ ਜਿਹੜੇ ਚੰਗੇ ਸਕੂਲ ਨੇ ਜਿਹਦੇ ਵਿੱਚ ਆਪਣੇ ਮਾਂ ਪਿਓ ਆਪਣੇ ਬੱਚੇ ਪਾਉਣੇ ਚਾਹੁੰਦੇ ਨੇ, ਉੱਥੇ ਇਹ ਕਾਨੂੰਨ ਹੈ, ਸਕੂਲ ਰੂਲ ਹੈ, ਪਟਕੇ ਦਾ ਪਾਬੰਦੀ ਹੈ। ਸੋ ਵੀਰ ਜੀ, ਇੱਕ ਬਹੁਤ ਲੰਬੇ ਤੌਰ ਤੇ ਮੈਂ ਤੁਹਾਡੇ ਛੋਟੇ ਜਿਹੇ ਕੁਐਸਚਨ ਦਾ ਜਵਾਬ ਦਿੱਤਾ ਵੀ ਕੇਸ ਇੱਥੇ ਖੜੀ ਹੈ। ਜੀ ਬਿਲਕੁਲ ਮਜਿੰਦਰਪਾਲ ਕੌਰ ਜੀ, ਜਿਵੇਂ ਤੁਸੀਂ ਦੱਸਿਆ ਕਿ ਓਵਰਆਲ ਜਦੋਂ ਅਸੀਂ ਇਸ ਸਾਰੀ ਸਿਚੁਏਸ਼ਨ ਨੂੰ ਦੇਖਦੇ ਹਾਂ ਤਾਂ ਬੜਾ ਹੀ ਉੱਦਮ ਵੀ ਚਾਹੀਦਾ ਇਹ ਲੜਾਈ ਲੜਨ ਦੇ ਲਈ। ਜਦੋਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਸਕੂਲਿੰਗ ਦਾ ਸਾਰਾ ਸਿਸਟਮ ਹੈਗਾ, ਇੱਥੋਂ ਹੀ ਗੱਲ ਸ਼ੁਰੂ ਹੁੰਦੀ ਹੈ ਵੀ ਉਹਨਾਂ ਨੂੰ ਸਾਡੇ ਬਾਰੇ ਨਹੀਂ ਪਤਾ, ਸਾਡੇ ਬਿਲੀਫਸ ਬਾਰੇ, ਸਾਡੇ ਰਿਲੀਜਨ ਬਾਰੇ ਨਹੀਂ ਪਤਾ, ਉਹਨਾਂ ਨੂੰ ਦੱਸਣਾ ਅਤੇ ਫਿਰ ਮਨਾਉਣਾ, ਇੱਕ ਮਿਡਲ ਗਰਾਊਂਡ ਫਾਇੰਡ ਆਊਟ ਕਰਕੇ ਤਾਂ ਕਿ ਅਸੀਂ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ ਹੈ ਜਾਂ ਆਉਣ ਵਾਲਾ ਸਮਾਂ ਹੈਗਾ ਉਹ ਬਿਨਾਂ ਕਿਸੇ ਟਕਰਾਅ ਤੋਂ ਇੱਕ ਕਾਨੂੰਨ ਦੇ ਦਾਇਰਾਕਾਰ 'ਚ ਰਹਿੰਦਿਆਂ ਅਸੀਂ ਬਤੀਤ ਕਰ ਸਕੀਏ। ਸੋ ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਦੀ ਗੱਲ ਦੱਸੀ ਕਿ ਇੱਕ ਪਰਿਵਾਰ ਵੱਲੋਂ, ਇੱਕ ਬੀਬੀ ਵੱਲੋਂ ਤੁਹਾਨੂੰ ਕਿਹਾ ਗਿਆ ਕਿ ਕੇਸ ਕਤਲ ਕਰਨੇ ਪੈਣਗੇ ਮੈਨੂੰ ਬੱਚਿਆਂ ਦੇ, ਸੋ ਇੱਦਾਂ ਦੇ ਜਿਹੜੇ ਇੰਸੀਡੈਂਟਸ ਹੁੰਦੇ ਨੇ ਉਹਨਾਂ ਤੋਂ, ਉਹਨਾਂ ਦੇ ਨਾਲ ਟੈਕਲ ਕਰਨ ਦੇ ਲਈ ਜਾਂ ਉਹਨਾਂ ਦੇ ਨਾਲ ਲੜਨ ਦੇ ਲਈ, ਮਤਲਬ ਐਜ਼ ਅ ਯੂਨਾਈਟਿਡ ਸਿੱਖਸ ਡਾਇਰੈਕਟਰ, ਤੁਸੀਂ ਸਾਨੂੰ, ਸਾਡੇ ਦਰਸ਼ਕਾਂ ਨੂੰ ਅਤੇ ਸਿੱਖ ਕਮਿਊਨਿਟੀ ਨੂੰ ਕੀ ਮੈਸੇਜ ਦੇਣਾ ਚਾਹੋਗੇ? ਤੁਹਾਡਾ ਓਵਰਆਲ ਐਕਸਪੀਰੀਅੰਸ ਕੀ ਹੈਗਾ ਜਦੋਂ ਅਸੀਂ ਹੋਰ ਮੁਲਕਾਂ ਦੇ ਵਿੱਚ ਵੀ ਦੇਖਦੇ ਹਾਂ ਵੀ ਯੂਨਾਈਟਿਡ ਸਿੱਖਸ ਨੇ ਕੰਮ ਕੀਤਾ, ਇੱਦਾਂ ਦੇ ਕੇਸਿਸ ਲੜੇ ਨੇ US ਦੇ ਵਿੱਚ, ਯੂਰਪ ਦੇ ਵਿੱਚ, ਹੋਰ ਥਾਵਾਂ 'ਤੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਸਲਿਊਸ਼ਨ ਹੈ ਜਾਂ ਜਿਵੇਂ ਸਾਗਰਦੀਪ ਸਿੰਘ ਹੋਰੀ ਕੇਸ ਇੱਕ ਲੀਗਲ ਬੈਟਲ ਦੇ ਥਰੂ ਆਪਣਾ ਕੇਸ ਲੜ ਰਹੇ ਆ, ਉਹ ਤਰੀਕਾ ਹੈਗਾ? ਹਾਂਜੀ ਵੀਰ ਜੀ, ਮੈਂ ਪਰਸੋਂ ਦੇ ਦਿਨਾਂ ਦੇ ਵਿੱਚ ਇੱਕ ਗੁਰਦੁਆਰਾ ਕਾਉਂਸਲ ਹੈ ਇੱਥੇ ਜਿਸਦਾ ਨਾਂ ਹੈ ਵਿਕਟੋਰੀਅਨ ਸਿੱਖ ਗੁਰਦੁਆਰਾ ਕਾਉਂਸਲ, ਜਿਹੜੇ ਕਿ 5-6-7 ਗੁਰਦੁਆਰੇ ਜਿਹੜੇ ਇਸ ਇਲਾਕੇ ਦੇ ਨੇ ਉਹਨਾਂ ਦੀ ਕਾਉਂਸਲ ਬਣੀ ਹੈ, ਉਹਨਾਂ ਦੇ ਨੁਮਾਇੰਦਿਆਂ ਨੂੰ ਮਿਲੀ ਸਾਂ, ਮੇਰੇ 2 ਰਾਤਾਂ ਹੋ ਗਈਆਂ ਨੇ, ਤੇ ਉਹਨਾਂ ਨੇ ਮੈਂ ਸਪਸ਼ਟ ਕਿਹਾ ਸੀ ਵੀਰ ਜੀ ਇਹ ਤੁਹਾਡੀ ਸੇਵਾ ਹੈ, ਅਸੀਂ ਸੇਵਾਦਾਰ ਹਾਂ ਪੰਥ ਦੇ, ਤੁਸੀਂ ਅੱਗੇ ਲੱਗਣਾ ਹੈ, ਅਸੀਂ ਕੰਮ ਕਰਨਾ ਹੈ। ਕਹਿਣ ਦਾ ਮਤਲਬ ਵੀ ਲੀਡਰਸ਼ਿਪ ਗੁਰਦੁਆਰੇ ਦੀ ਹੋਣੀ ਚਾਹੀਦੀ, ਗੁਰਦੁਆਰਾ ਸਾਡਾ ਤੁਰਾ ਹੈ, ਅਸੀਂ ਬਾਹਰ NGO ਬਥੇਰੇ ਕੰਮ ਕਰ ਲੈਂਦੇ ਹਾਂ, ਆਪਣੇ ਆਪ ਨੂੰ ਆਰਗਨਾਈਜ਼ ਕੀਤਾ ਹੁੰਦਾ ਹੈ, ਪਰ ਅਖੀਰ ਵਿੱਚ ਇਹ ਸੰਗਤ ਦੀ ਸੇਵਾ ਹੈ। ਸੋ ਸੰਗਤ ਦੇ ਰੂਪ ਵਿੱਚ ਜਦੋਂ ਗੁਰਦੁਆਰੇ ਕੋਈ ਪਹੁੰਚਦਾ ਹੈ ਉਹਨੂੰ ਆਸ ਹੁੰਦੀ ਹੈ ਇੱਥੋਂ ਕੁਛ ਮਿਲੇਗਾ, ਜੇ ਕੁਝ ਮੁਸ਼ਕਲ ਵਿੱਚ ਹੈ, ਸਕੂਲ ਵਿੱਚ ਦਰਜ ਨਹੀਂ ਹੋ ਰਹੇ, ਵਾਲ ਕਤਲ ਕਰਨੇ ਪੈ ਰਹੇ ਨੇ। ਸੋ ਅਸੀਂ ਪ੍ਰਬੰਧਕਾਂ ਨੂੰ ਕਿਹਾ ਸੀ ਤੁਸੀਂ ਅੱਗੇ ਲੱਗੋ ਤੇ ਅਸੀਂ ਤੁਹਾਡੇ ਨਾਲ ਹਾਂ, ਆਪਾਂ ਇਸ ਕੰਮ ਪੂਰਾ ਕਰੀਏ। ਤੇ ਕੱਲ ਵੀ ਮੈਂ ਉਹਨਾਂ ਨੂੰ ਕਹਿ ਕੇ ਆਈ ਸਾਂ ਵੀ ਇਹ ਬਾਰ ਬਾਰ ਕੋਈ ਗੈਰ ਸਿੱਖ ਤੁਹਾਡੀ ਨਿਸ਼ਕਾਮ ਸੇਵਾ ਨਹੀਂ ਕਰਨ ਦੇਣਗੇ, ਸਾਡੇ ਕੋਲ ਮਿਲ ਜਾਂਦੇ ਨੇ ਐਸੇ ਗੁਰੂ ਦੇ ਖਿਲਾਏ ਚੰਗੇ ਵਕੀਲ, ਅਸੀਂ ਅੱਗੇ ਵੀ ਸੰਗਤ ਟੀਵੀ ਲਈ ਕੰਮ ਕੀਤਾ ਸੀ ਲੰਡਨ ਵਿੱਚ, ਉਸੇ ਤਰ੍ਹਾਂ ਸਿੱਖ ਜਿਹੜੇ ਸ਼ੰਘਾਈ ਵਿੱਚ ਸਨ, ਚਾਈਨਾ ਵਿੱਚ, ਉਹਨਾਂ ਨੂੰ ਕੋਈ ਮੰਗ ਸੀ, ਅਸੀਂ ਇਸ ਤਰ੍ਹਾਂ ਇੰਟਰਨੈਸ਼ਨਲ ਵਕੀਲ ਲੈ ਕੇ ਨਿਸ਼ਕਾਮ ਦੇ ਤੌਰ ਤੇ ਕੰਮ ਕੀਤੇ ਨੇ, ਹੈ ਨਾ, ਪਰ ਇਹ ਕੰਮ ਵਧਣਾ ਹੈ, ਘਟਣਾ ਨਹੀਂ ਹੈ। ਸੋ ਮੈਂ ਉਹਨਾਂ ਨੂੰ ਕੱਲ੍ਹ ਰਾਤ ਵੀ ਕਹਿ ਕੇ ਆਈ ਸਾਂ ਕਿ ਯੂਨਾਈਟਿਡ ਸਿੱਖਸ ਨੇ ਅੱਗੇ ਵੀ ਸੋਚਿਆ ਸੀ ਇੱਕ ਇੰਟਰਨੈਸ਼ਨਲ ਫੰਡ ਹੋਣਾ ਚਾਹੀਦਾ ਜਿਸਦਾ ਨਾਂ ਹੈ ਇੰਟਰਨੈਸ਼ਨਲ ਸਿੱਖ ਐਡਵੋਕੇਸੀ ਐਂਡ ਅਵੇਅਰਨੈਸ ਫੰਡ, ਮਤਲਬ ਜਿੱਥੇ ਸਿੱਖਾਂ ਦੇ ਬਾਰੇ
ਮਤਲਬ ਕਿ ਕਕਾਰ ਕੀ ਹਨ, ਜਿਸ ਤਰ੍ਹਾਂ ਕੱਲ ਜਦੋਂ ਹੀਅਰਿੰਗ ਹੋ ਰਹੀ ਸੀ ਉੱਥੇ ਕੜਾ ਕੇਸ਼ ਇਹ ਸਾਰੇ ਲਫ਼ਜ਼ ਆ ਰਹੇ ਸਨ ਤੇ ਖੁਸ਼ੀ ਵੀ ਲੱਗ ਰਹੀ ਸੀ ਕਿ ਇਸ ਕੇਸ ਰਾਹੀਂ ਸਿੱਖਾਂ ਬਾਰੇ ਪਤਾ ਲੱਗ ਰਿਹਾ ਜਾ ਰਿਹਾ ਹੈ ਲੀਗਲ ਫਰਟਰਨਿਟੀ ਵਿੱਚ, ਹੈ ਨਾ। ਪਹਿਲੀ ਵਾਰ ਉਹਨਾਂ ਨੇ ਸ਼ਾਇਦ ਸੁਣਿਆ ਹੋਏਗਾ ਇਹ ਲਫ਼ਜ਼ ਵੀ, ਕੇਸ਼ ਕੀ ਹੁੰਦਾ ਹੈ, ਕੜਾ ਕੀ ਹੁੰਦਾ ਹੈ ਤੇ ਪਟਕਾ ਕੀ ਹੁੰਦਾ ਹੈ, ਤੇ ਸਿਦਕ ਦਾ ਨਾਂ ਲੈ ਰਹੇ ਸਨ, ਸਿੰਘ ਲਫ਼ਜ਼ ਵਰਤ ਰਹੇ ਸਨ। ਸੋ ਅਵੇਅਰਨੈਸ ਹੈ, ਪਰ ਐਡਵੋਕੇਸੀ ਹੈ ਜਿੱਥੇ ਕੋਈ ਮੁਸ਼ਕਲ ਆ ਜਾਂਦੀ ਫਿਰ ਖੜੇ ਹੋਣਾ ਪੈਂਦਾ, ਜਿੱਦਾਂ ਸਾਗਰ ਸਿੰਘ ਨੇ ਖੜੇ ਹੋਏ ਸਨ। ਸੋ ਉਹਦੇ ਲਈ ਇੱਕ ਫੰਡ ਚਾਹੀਦਾ ਹੈ, ਜਿਸ ਤਰ੍ਹਾਂ ਗੁਰੂ ਘਰ ਵਿੱਚ ਕਈ ਫੰਡ ਨੇ, ਬਿਲਡਿੰਗ ਫੰਡ ਹੈ, ਲੰਗਰ ਫੰਡ ਹੈ, ਉਸੇ ਤਰ੍ਹਾਂ ਦਾ ਇੱਕ ਐਡਵੋਕੇਸੀ ਐਂਡ ਅਵੇਅਰਨੈਸ ਫੰਡ ਹਰ ਇੱਕ ਗੁਰੂ ਘਰ ਵਿੱਚ ਹੋਣਾ ਚਾਹੀਦਾ ਹੈ। ਭਾਵੇਂ ਇੱਕ ਦੂਜੇ ਨਾਲ ਨਾ ਸ਼ੇਅਰ ਕਰੋ, ਆਪਣੇ ਗੁਰੂ ਘਰ ਦੀ ਸੰਗਤ ਨਾਲ ਤਾਂ ਸ਼ੇਅਰ ਕਰੋ। ਸੋ ਇਹ ਆਈਡੀਆ ਮੈਂ ਆਪ ਹੈ ਕਿ ਜਾਣ ਤੋਂ ਪਹਿਲਾਂ ਇੱਥੋਂ ਮੈਂ 8 ਤਰੀਕ ਜਾ ਰਹੀ ਹਾਂ ਵਾਪਸ, ਤੇ ਇਹ ਆਈਡੀਆ ਜ਼ਰੂਰ ਉਹਨਾਂ ਦੇ ਪੱਲੇ ਮੈਂ ਫੜਾ ਕੇ ਜਾਣਾ ਹੈ ਕਿ ਸਾਡੇ ਵਰਗੇ ਕਰਮਚਾਰੀ ਪੰਥ ਦੇ ਕੰਮ ਕਰਨਗੇ, ਪਰ ਤੁਸੀਂ ਆਗੂ ਹੋ, ਪ੍ਰਬੰਧਕ ਹੋ ਗੁਰਦੁਆਰਿਆਂ ਦੇ, ਉਸੇ ਤਰ੍ਹਾਂ ਜਿਸ ਤਰ੍ਹਾਂ SGPC DSGMC ਪ੍ਰਬੰਧ ਕਰਦੇ ਨੇ ਤੇ ਜਾਂ ਨਹੀਂ ਕਰਦੇ ਉਹ ਵੱਖਰੀ ਗੱਲ ਹੈ, ਪਰ ਤੁਸੀਂ ਕਰਨਾ ਹੈ ਕਿਉਂਕਿ ਤੁਹਾਡੀ ਸੰਗਤ ਵਿੱਚ ਮੁਸ਼ਕਲ ਆ ਰਹੀ ਹੈ। ਸੋ ਆਸ ਹੈ ਕਿ ਇਹ ਸੋਚ ਪੈਦਾ ਕਰਕੇ ਜਾਈਏ ਕਿ ਜਿੱਥੇ ਇੱਥੇ 13 ਕੁ ਮੈਂ ਕਹਿੰਦੀ ਹੁੰਦੀ ਹਾਂ NGO ਦਾ ਲਫ਼ਜ਼ ਹੈ, ਨਾਨ ਗੁਰਦੁਆਰਾ ਆਰਗਨਾਈਜੇਸ਼ਨ, ਸਾਡੇ ਵਾਲੀ NGO, ਹੈ ਨਾ, ਵੀ ਉਹ ਹੈਗੇ ਨੇ ਵਿਕਟੋਰੀਆ ਵਿੱਚ, ਉਹ ਇਕੱਠੇ ਹੋਣ ਗੁਰੂ ਘਰ ਦੇ ਛਤਰਛਾਇਆ ਹੇਠਾਂ ਪ੍ਰਬੰਧਕਾਂ ਨਾਲ ਜੁੜ ਕੇ ਇਹੋ ਜਿਹੇ ਕੰਮ ਹੱਲ ਕਰਨ, ਤੇ ਅਸੀਂ ਵੀ ਉਹਨਾਂ ਵਿੱਚ ਹਿੱਸਾ ਪਾਵਾਂਗੇ। ਅਸੀਂ ਐਡਵੋਕੇਸੀ ਆਰਗਨਾਈਜੇਸ਼ਨ ਹਾਂ ਤੇ ਜੋ ਵਕਾਲਤ ਦੇ ਤੌਰ ਤੇ ਇਨਪੁਟ ਦੇਣਾ ਹੁੰਦਾ ਅਸੀਂ ਦੇਵਾਂਗੇ। ਜੀ ਬਿਲਕੁਲ, ਮਜਿੰਦਰਪਾਲ ਕੌਰ ਜੀ, ਬੜੀ ਤੁਸੀਂ ਪਤੇ ਦੀ ਗੱਲ ਕੀਤੀ ਹੈ ਕਿ ਜਦੋਂ ਕੋਈ ਇੱਦਾਂ ਦਾ ਮਸਲਾ ਸਾਹਮਣੇ ਆਉਂਦਾ ਤਾਂ ਰੈਦਰ ਕਿ ਅਸੀਂ ਨਿਵਾਣ ਵੱਲ ਨੂੰ ਦੇਖੀਏ, ਪਿੱਛੇ ਨੂੰ ਜਾਈਏ ਜਾਂ ਸਿਰ ਸੁੱਟ ਕੇ ਬੈਠੀਏ, ਤਾਂ ਸਾਨੂੰ ਉੱਦਮ ਕਰਨਾ ਬਣਦਾ ਕਿ ਅਸੀਂ ਇਹਨੂੰ ਹੱਲ ਕਿਵੇਂ ਕਰ ਸਕਦੇ ਹਾਂ। ਤੁਸੀਂ ਇੱਕ ਚੰਗਾ ਤਰੀਕਾ ਦੱਸਿਆ। ਐਜ਼ ਐਨ ਇੰਡੀਵਿਜੁਅਲ ਮੈਂ ਚਾਹੂੰਗਾ ਕਿ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਆ ਉਹ ਕਿਵੇਂ ਇਸ ਸਾਰੇ ਦੇ ਵਿੱਚ ਕੰਟਰੀਬਿਊਟ ਕਰ ਸਕਦੇ ਆ, ਯੋਗਦਾਨ ਪਾ ਸਕਦੇ ਆ, ਤੁਹਾਡੇ ਤੱਕ ਪਹੁੰਚ ਕਰ ਸਕਦੇ ਆ, ਜਾਂ ਗੁਰਦੁਆਰਾ ਸਾਹਿਬ ਹੀ ਇੱਕ ਜਿਵੇਂ ਤੁਸੀਂ ਧੁਰੇ ਦੀ ਗੱਲ ਕੀਤੀ ਹੈ ਉੱਥੇ ਲਾਮਬੰਦੀ ਹੋਣੀ ਚਾਹੀਦੀ ਹੈ। ਹਾਂਜੀ ਵੀਰ ਜੀ, ਮੈਨੂੰ ਤੁਹਾਡੀ ਆਵਾਜ਼ ਘੱਟ ਮਿਲੀ ਸੀ, ਪਰ ਤੁਸੀਂ ਪੁੱਛਣਾ ਚਾਹੁੰਦੇ ਕਿ ਲੋਕੀ ਕਿਸ ਤਰ੍ਹਾਂ ਸਾਡੇ ਨਾਲ ਸੰਪਰਕ ਕਰਨ? ਜੀ ਅੱਛਾ, ਅੱਜ ਕੱਲ ਇੱਕ ਮਾਸੀ ਹੈ ਜਿਸਦਾ ਨਾਂ ਹੈ ਗੂਗਲ, ਸੋ ਗੂਗਲ ਕਰੋ ਤੇ ਤੁਸੀਂ ਯੂਨਾਈਟਿਡ ਸਿੱਖਸ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਈਮੇਲ ਐਡਰੈਸ ਹੈ contact@unitedsikhs.org, ਜਾਂ ਸਾਡੀ ਵੈਬਸਾਈਟ ਤੇ ਜਾਓ unitedsikhs.org, ਤੇ ਉੱਥੇ ਆਵਰ ਆਫਿਸਿਸ ਦੇ ਹੇਠਾਂ ਸਾਡੇ ਹਰ ਇੱਕ ਆਫਿਸ ਦੇ ਟੈਲੀਫੋਨ ਨੰਬਰ ਤੇ ਈਮੇਲ ਐਡਰੈਸ ਹਨ। ਤੁਹਾਨੂੰ ਸ਼ਾਇਦ ਦਰਸ਼ਕਾਂ ਨੂੰ ਪਤਾ ਹੀ ਹੋਏਗਾ ਕਿ ਅਸੀਂ 10 ਕੰਟਰੀਆਂ ਵਿੱਚ, ਦੇਸ਼ਾਂ ਵਿੱਚ ਰਜਿਸਟਰਡ ਹਾਂ, ਜਿਸ ਤਰ੍ਹਾਂ ਮੈਂ ਕਿਹਾ ਸੀ ਆਸਟ੍ਰੇਲੀਆ ਵਿੱਚ ਵੀ ਹਾਂ, ਉਸੇ ਤਰ੍ਹਾਂ ਮਲੇਸ਼ੀਆ, ਕੈਨੀਆ, ਪਾਕਿਸਤਾਨ ਵੀ ਹਾਂ, ਅੰਮ੍ਰਿਤਸਰ ਪੰਜਾਬ ਲਈ, ਫਰਾਂਸ, ਬੈਲਜੀਅਮ, USA ਤੇ ਕੈਨੇਡਾ। ਸੋ ਜਿੱਥੇ ਜਿੱਥੋਂ ਦੇ ਤੁਸੀਂ ਹਾਂ ਜਾਂ ਜਿੱਥੇ ਜਿੱਥੇ ਦੇਸ਼ਾਂ ਦੇ ਲਾਗੇ ਤੁਸੀਂ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਨੂੰ ਅੱਜ ਕੱਲ ਸੰਪਰਕ ਜ਼ਿਆਦਾ ਆਉਂਦੇ ਨੇ ਜਿਹੜੇ ਮਦਦ ਮੰਗ ਰਹੇ ਨੇ, ਸਾਨੂੰ ਸੇਵਾਦਾਰਾਂ ਦੀ ਲੋੜ ਹੈ। ਸੋ ਜਿਹੜੇ ਜਿਹਨਾਂ ਨੂੰ ਮਦਦ ਦੀ ਲੋੜ ਨਹੀਂ ਹੈ ਪਰ ਕਿਸੇ ਦੀ ਮਦਦ ਕਰ ਸਕਦੇ ਹਨ, ਸਾਡੇ ਨਾਲ ਜੁੜ ਕੇ ਤੁਸੀਂ ਵੀ ਪਲੀਜ਼ ਸੰਪਰਕ ਕਰੋ, ਕਿਉਂਕਿ ਸਾਨੂੰ ਤਰ੍ਹਾਂ ਤਰ੍ਹਾਂ ਦੀ ਸੇਵਾ ਦੀ ਲੋੜ ਹੈ। ਜਿਸ ਤਰ੍ਹਾਂ ਭਾਈ ਨੰਦ ਲਾਲ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਜੋ ਸੇਵਾ ਮਿਲੀ ਉਹ ਤੁਹਾਡੀ ਹੈ, ਹੈ ਨਾ। ਕੋਈ ਜੋੜੇ ਚਾਰ ਦਾ ਕੋਈ ਕੋਈ ਕਰਦਾ, ਜਿਸ ਤਰ੍ਹਾਂ ਕੱਲ ਇੱਕ 6 ਸਾਲ ਦਾ ਬੱਚਾ ਸੀ ਤੇ ਉਹ ਆਣ ਕੇ ਸਾਡੇ ਇਨਫੋਰਮੇਸ਼ਨ ਡੈਸਕ ਤੇ ਜਿਹੜੇ ਬੈਨਰ ਲੱਗੇ ਸਨ ਉਹ ਪੁੱਛਣ ਲੱਗਾ ਵੀ ਤੁਸੀਂ ਕੌਣ ਹੋ। ਪਹਿਲਾਂ ਤੁਹਾਡੇ ਮਨ ਚ ਕੁਐਸਚਨ ਵੀ ਆਇਆ ਨੀ, ਤੇ ਆਮ ਤੌਰ ਤੇ ਕਈ ਬੱਚੇ ਤਾਂ ਖੇਡਦੇ ਮਲਦੇ ਗੁਰੂ ਘਰਾਂ ਚ ਜਾਂਦੇ ਨੇ। ਫਿਰ ਮੈਂ ਕਿਹਾ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਉਹਦੇ ਨਾਲ ਮੈਂ ਗੱਲਬਾਤ ਸ਼ੁਰੂ ਕੀਤੀ। 10 ਮਿੰਟਾਂ ਬਾਅਦ ਉਹ ਸਾਡੇ ਲੀਫਲੈਟ ਖੜੇ ਹੋ ਕੇ ਉਹ ਦੇ ਰਿਹਾ ਸੀ ਤੇ ਦੱਸ ਰਿਹਾ ਸੀ ਵੀ ਆਹ ਯੂਨਾਈਟਿਡ ਸਿੱਖਸ ਹੈ ਤੇ ਆਹ ਸਾਰੇ ਪ੍ਰੋਜੈਕਟ ਹੈ ਜਿੱਥੇ ਬੱਚੇ ਸਕੂਲ ਨਹੀਂ ਜਾਂਦੇ ਉਹਨਾਂ ਨੂੰ ਸਕੂਲਾਂ ਚ ਪਾਉਣਾ ਹੈ, ਆਹ ਰੈਸਕਿਊ ਫੈਮਿਲੀ ਦਾ ਫਲਾਇਰ ਹੈ ਜਿਹਦਾ ਜਿੱਥੇ ਵਿਧਵਾਵਾਂ ਨੂੰ ਅਸੀਂ ਪੈਨਸ਼ਨ ਦੇ ਰਹੇ ਹਾਂ ਕਿਉਂਕਿ ਉਹਨਾਂ ਦੇ ਪਤੀ ਆਤਮਘਾਤ ਕਰ ਲੈਂਦੇ ਨੇ ਕਿਸਾਨ ਲੋਕ, ਉਹਨਾਂ ਨੂੰ ਪੈਨਸ਼ਨ ਦੇ ਲਈ ਤੁਸੀਂ ਮਦਦ ਕਰੋ। ਸੋ ਉਹ ਬੱਚੇ ਨੇ ਸੇਵਾ ਚੁੱਕ ਲਈ ਸੀ ਤੇ ਮੈਂ ਜਦੋਂ ਦਰਬਾਰ ਸਾਹਿਬ ਕੋਲ ਗਈ ਵਾਪਸ ਆਈ ਤੇ ਮੈਂ ਕਿਹਾ ਤੂੰ ਕਿੰਨੀ ਸੇਵਾ ਕੀਤੀ, ਕਹਿੰਦਾ ਮੈਂ ਬਹੁਤ ਸਾਰੇ ਫਲਾਇਰਸ ਦਿੱਤੇ। ਸੋ ਇਹ ਛੋਟਾ ਬੱਚਾ ਵੀ ਸ਼ੁਰੂ ਕਰ ਸਕਦਾ, ਇਸ ਦੀ ਫਿਊਚਰ ਬਣਦੀ ਹੈ ਨਾ ਸੇਵਾ ਦੇ ਵੱਲੋਂ, ਅਸੀਂ ਕਈ ਤਰ੍ਹਾਂ ਦੀ ਸੇਵਾ ਕਰਨੀ ਹੁੰਦੀ ਹੈ ਗੁਰਦੁਆਰੇ, ਪਰ ਇਹ ਵੀ ਇੱਕ ਸੇਵਾ ਹੈ। ਸੋ ਸਾਡੀ ਇੱਕ ਮੰਗ ਹੈ ਵੀ ਸੇਵਾਦਾਰ ਤੁਸੀਂ ਅੱਗੇ ਲੱਗੋ ਤੇ ਅਸੀਂ ਤੁਹਾਡੇ ਪਿੱਛੇ ਹਾਂ, ਕਿਉਂਕਿ ਸੇਵਾਦਾਰ ਹੀ ਇੱਕ ਸੰਸਥਾ ਦੀ ਸੇਵਾ ਕਰਵਾ ਸਕਦੇ ਨੇ। ਸੰਸਥਾ ਤਾਂ ਮੇਜ਼ ਕੁਰਸੀਆਂ 'ਚ ਹੋਣੀਆਂ ਹੁੰਦੀਆਂ ਨਹੀਂ ਨੇ, ਸੰਸਥਾ ਦਾ ਮਤਲਬ ਵੀ ਸੰਸਥਾ ਦੇ ਸੇਵਾਦਾਰ, ਹੈ ਨਾ। ਸੰਸਥਾ ਦਾ ਇੱਕ ਨਾਂ ਹੁੰਦਾ ਹੈ, ਇੱਕ ਲੋਗੋ ਹੋਏਗਾ, ਵੈਬਸਾਈਟ ਹੋਏਗਾ, ਪਰ ਅਖੀਰ ਵਿੱਚ ਸੇਵਾਦਾਰਾਂ ਨੇ ਚਲਾਉਣਾ ਹੁੰਦਾ ਹੈ। ਸੋ ਆਈ ਫੀਲ
ਜੇ ਤੁਹਾਡੀ ਟੀਵੀ 84 ਦੇ ਦਰਸ਼ਕ ਸੁਣ ਰਹੇ ਹਨ ਐਸਪੈਸ਼ਲੀ ਜੋ ਮੈਲਬਨ ਵਿੱਚ ਨੇ ਤੁਸੀਂ ਸਾਡੇ ਨਾਲ ਸੰਪਰਕ ਕਰੋ ਅਸੀਂ ਵੱਖਰੇ ਵੱਖਰੇ ਦਿਨਾਂ ਵਿੱਚ ਗੁਰਦੁਆਰਿਆਂ ਵਿੱਚ ਪ੍ਰੈਜੈਂਟੇਸ਼ਨ ਕਰਨੀਆਂ ਹਨ ਹਰ ਇੱਕ ਸੰਡੇ ਵਿੱਚ ਕਿਸੇ ਕਿਸੇ ਗੁਰਦੁਆਰੇ ਵਿੱਚ ਹੋਵਾਂਗੇ ਤੇ ਜੇ ਤੁਹਾਨੂੰ ਹੋਰ ਪਤਾ ਲੈਣਾ ਚਾਹੁੰਦੇ ਸੀ ਕਿਹੜੇ ਗੁਰਦੁਆਰੇ ਕਿਹੜੇ ਟਾਈਮ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਵੀਰ ਜੀ ਟੈਲੀਫੋਨ ਨੰਬਰ ਦੇ ਦੇਣਗੇ ਕਿਉਂਕਿ ਇਸ ਵੇਲੇ ਮੇਰੇ ਕੋਲ ਨੰਬਰ ਬਾਏ ਹਾਰਟ ਨਹੀਂ ਹੋਇਆ ਜਾਂ ਮਿੰਟ ਵਿੱਚ ਮੈਂ ਕੱਟ ਕੇ ਵੀ ਦੇ ਦਾਂਗੀ ਮੇਰਾ ਲੋਕਲ ਮੈਲਬਨ ਦਾ ਨੰਬਰ ਪਰ ਸਾਡੇ ਵੈਬਸਾਈਟ ਰਾਹੀਂ ਜਾਂ ਸਾਡੇ ਕੰਟੈਕਟ ਐਟ ਯੂਨਾਈਟਿਡ ਸਿੱਖ ਡੋਟ ਓਰਗ ਰਾਹੀਂ ਤੁਸੀਂ ਸਾਡੇ ਨਾਲ ਸੰਪਰਕ ਕਰੋ ਤੇ ਪਤਾ ਕਰੋ ਕਿ ਤੁਹਾਡੇ ਗੁਰੂ ਘਰ ਅਸੀਂ ਕਦੋਂ ਆ ਰਹੇ ਹਾਂ ਤੇ ਫਿਰ ਆਪਣੀ ਇਹਨੂੰ ਆਪਾਂ ਮਿਲ ਸਕਦੇ ਹਾਂ ਜੀ ਮਜਿੰਦਰਪਾਲ ਕੌਰ ਜੀ ਜਾਂਦੇ ਜਾਂਦੇ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੂੰਗਾ ਕਿ ਅੰਤ ਦੇ ਵਿੱਚ ਸਾਡੇ ਕੋਲ 2 ਕੁ ਮਿੰਟ ਹੈਗੇ ਆ ਤੁਸੀਂ ਇੰਡੀਆ ਵੀ ਕਾਫੀ ਟਾਈਮ ਗੁਜ਼ਾਰਿਆ ਹੈਗਾ ਯੂਨਾਈਟਿਡ ਸਿੱਖਸ ਦੇ ਹੋਰ ਪ੍ਰੋਜੈਕਟਸ ਬਾਰੇ ਤੁਸੀਂ ਕੁਝ ਕਹਿਣਾ ਚਾਹੋ ਅੰਤ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਐਜ਼ ਅ ਮੈਸੇਜ ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ 2 ਮਿੰਟਾਂ ਦੇ ਵਿੱਚ ਮੈਂ ਤਾਂ ਉਹੀ ਗੱਲ ਕਰ ਸਕਦੀ ਹਾਂ ਜੋ ਮੈਂ ਕਰ ਨਹੀਂ ਸਕੀ ਕੰਮ ਸੇਵਾਵਾਂ ਨਹੀਂ ਕਰ ਸਕੀ ਕਿਉਂਕਿ ਪਿਛਲੇ 10 ਮਹੀਨਿਆਂ ਚੋਂ ਮੈਂ ਜੋ ਰਹੀ ਸਾਂ ਅੰਮ੍ਰਿਤਸਰ ਅਸੀਂ ਵਾਹਵਾ ਉਪਰਾਲੇ ਸ਼ੁਰੂ ਕੀਤੇ 2 ਕੈਂਪ ਲਾਏ ਮਾਈ ਭਾਗੋ ਦੇ ਨਾਂ ਤੇ ਆਪਣੇ ਆਪਸ ਵਿੱਚ ਆਪਣੇ ਆਪ ਵਿੱਚ ਮਾਈ ਭਾਗੋ ਨੂੰ ਲੱਭੋ ਅਸੀਂ ਇੱਕ ਗੁਰਦਾਸਪੁਰ ਦੇ ਲਾਗੇ ਇੱਕ ਟਾਲਾ ਸਾਹਿਬ ਗੁਰਦੁਆਰਾ ਹੈ ਉੱਥੇ ਮੈਡੀਕਲ ਕੈਂਪ ਸ਼ੁਰੂ ਕਰਨ ਲੱਗੇ ਹਨ ਹਰ ਮਹੀਨੇ ਹੋਣਗੇ ਉਸੇ ਤਰ੍ਹਾਂ ਹੁਣ ਇੱਕ ਵਾਕ ਸ਼ੁਰੂ ਹੋਈ ਹੈ ਕੰਨਿਆ ਕੁਮਾਰੀ ਤੋਂ ਜਿਹੜਾ ਇੱਕ ਇੰਗਲਿਸ਼ ਮੈਨ ਡੇਵਿਡ ਐਥਾਓ ਕਰਕੇ ਉਹਦਾ ਨਾਂ ਹੈ ਉਹਨੇ ਸ਼ੁਰੂ ਕੀਤੀ ਹੈ ਮੈਂ ਵੀ ਇਸ ਵਾਕ ਤੋਂ ਸ਼ੁਰੂਆਤ ਵਿੱਚ 20 ਕਿਲੋਮੀਟਰ ਮੈਂ ਵੀ ਖੁਦ ਤੁਰੀ ਸਾਂ ਤੇ ਉਹ ਵਾਕ ਦਰਬਾਰ ਸਾਹਿਬ ਵਿੱਚ ਮੁੱਕਣੀ ਹੈ ਮਈ ਅਗਲੇ ਸਾਲ 10 ਮਹੀਨੇ ਦੀ ਵਾਕ ਹੈ 13 ਸਟੇਟਾਂ ਰਾਹੀਂ ਉਹਨੇ ਤੁਰਨਾ ਹੈ ਤੇ ਤੁਰਨਾ ਆ ਫਾਰਮਰ ਸੁਈਸਾਈਡ ਵਿਡੋਜ਼ ਦੀ ਪੈਨਸ਼ਨ ਲਈ ਜਿਹੜਾ ਸਾਡਾ ਯੂਨਾਈਟਿਡ ਸਿੱਖ ਦਾ ਪ੍ਰੋਜੈਕਟ ਹੈ ਜਿਸ ਦਾ ਨਾਂ ਹੈ ਰੈਸਕਿਊ ਅ ਫੈਮਿਲੀ ਤੇ ਜਿਨ੍ਹਾਂ ਨੇ ਵੀ ਸੇਵਾ ਦੇਣੀ ਹੈ ਇੱਕ ਵਿਧਵਾ ਨੂੰ ਅਸੀਂ 1000 ਰੁਪਏ ਦਿੰਦੇ ਹਰ ਮਹੀਨੇ 2010 ਤੋਂ ਦਿੰਦੇ ਆਏ ਹੋ ਅੱਜ ਅਸੀਂ 170 ਵਿਧਵਾਵਾਂ ਨੂੰ ਪੈਨਸ਼ਨ ਦਿੰਦੇ ਹਾਂ ਸਾਡੀ ਆਸ ਹੈ ਗੁਰੂ ਨਾਨਕ ਸਾਹਿਬ ਦੀ ਜੋ ਸ਼ਤਾਬਦੀ ਜਨਮ ਪ੍ਰਕਾਸ਼ ਦਿਹਾੜਾ ਆ ਰਿਹਾ ਹੈ 2019 ਵਿੱਚ 550 ਸਾਲਾਂ ਦਾ ਉਦੋਂ ਤੱਕ ਅਸੀਂ 1000 ਵਿਧਵਾਵਾਂ ਨੂੰ ਇਹ ਪੈਨਸ਼ਨ ਦੇ ਸਕੀਏ ਜੇ ਤੁਸੀਂ ਇਸ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ ਤੁਸੀਂ ਜਾਓ milaap.org ਉਹ ਕਰਾਊਡ ਫੰਡਿੰਗ ਪਲੈਟਫਾਰਮ ਹੈ ਮਿਲਾਪ milaap.org / ਪਾ ਕੇ ਫੰਡ ਰੇਜ਼ਰ / ਪਾ ਕੇ ਵਾਕ ਆਫ ਜੋਏ ਇੰਡੀਆ ਜੇ ਤੁਸੀਂ ਆਪਣੀ ਸਕਰੀਨ ਤੇ ਵਿਖਾ ਸਕੋਗੇ ਇਹ ਬਹੁਤ ਮਿਹਰਬਾਨੀ ਹੋਏਗੀ milaap.org milaap.org / ਫੰਡ ਰੇਜ਼ਰ FUNDRAISERS / ਪਾ ਕੇ ਵਾਕ ਆਫ ਜੋਏ ਇੰਡੀਆ ਜੇ ਇਹ ਤੁਸੀਂ ਨਹੀਂ ਸਮਝ ਸਕੇ ਕੋਈ ਗੱਲ ਨਹੀਂ ਕੰਟੈਕਟ ਐਟ ਯੂਨਾਈਟਿਡ ਸਿੱਖਸ ਤੇ ਈਮੇਲ ਪਾ ਕੇ ਸਾਡੇ ਤੋਂ ਪਤਾ ਲੈ ਲੈਣਾ ਇਹ ਵਾਕ ਬਾਰੇ ਤੁਸੀਂ ਕਿਸ ਤਰ੍ਹਾਂ ਡੋਨੇਟ ਕਰ ਸਕਦੇ ਹੋ ਕਿ ਤੁਸੀਂ ਵੀ ਇੱਕ ਪਰਿਵਾਰ ਨੂੰ ਸਪੋਂਸਰ ਕਰ ਸਕਦੇ ਹੋ ਮਹੀਨੇ ਵਿੱਚ ਤੁਹਾਡੇ ਮਸਾਂ 1000 ਰੁਪਏ ਕਿੰਨੇ ਬਣੇ ਵੀਹ ਡਾਲਰ ਮਹੀਨੇ ਦੇ ਜਿਹੜਾ ਇੱਕ ਛੋਟਾ ਪੀਜ਼ਾ ਵੀ ਇੱਕ ਮੀਡੀਅਮ ਸਾਈਜ਼ ਪੀਜ਼ਾ ਇੱਕ ਮਹੀਨੇ ਵਿੱਚ ਤੁਸੀਂ ਉਹਨਾਂ ਨੂੰ ਦਾਨ ਕਰੋ ਜਿਹੜਾ ਤੁਸੀਂ ਖਾਣਾ ਸੀ ਹੈਨਾ ਉਸ ਤਰ੍ਹਾਂ ਤੁਸੀਂ ਵੇਖੋਗੇ ਤੇ ਤੁਸੀਂ ਵੇਖੋਗੇ ਤੇ ਤੁਸੀਂ ਦੇ ਸਕਦੇ ਹੋ ਨਾ ਕਿ ਸੋਚੋ ਕਿ ਮੈਂ ਦੇ ਨਹੀਂ ਸਕਦੀ ਜੀ ਮਜਿੰਦਰਪਾਲ ਕੌਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਸਮਾਂ ਕੱਢਿਆ ਤੇ ਸਾਰੇ ਕੇਸ ਬਾਰੇ ਓਵਰਆਲ ਵੀ ਸਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ ਤੇ ਅੱਜ ਦੇ ਸ਼ੋਅ ਦੇ ਵਿੱਚ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਚਾਹਾਂਗੇ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਿਊਰਸ ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਦੀ ਸਾਡੀ ਗੱਲਬਾਤ ਸੀਗੀ ਯੂਨਾਈਟਿਡ ਸਿੱਖਸ ਦੇ ਡਾਇਰੈਕਟਰ ਬੀਬੀ ਮਜਿੰਦਰਪਾਲ ਕੌਰ ਦੇ ਨਾਲ ਉਹ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਇਹਦੇ ਵਿੱਚੋਂ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ ਸੋ ਅੱਜ ਦੇ ਸ਼ੋਅ ਦਾ ਸਮਾਂ ਜਿੱਥੇ ਸਾਡਾ ਸਮਾਪਤੀ ਦੇ ਵੱਲ ਜਾ ਰਿਹਾ ਮੈਂ ਜਾਂਦੇ ਜਾਂਦੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹਾਂ ਕਿ TV84 ਨੂੰ ਚੱਲਦਾ ਰੱਖਣ ਦੇ ਲਈ ਅੱਗੇ ਵਧਾਉਣ ਦੇ ਲਈ ਸਾਨੂੰ ਤੁਹਾਡੀ ਸਹਾਇਤਾ ਦੀ ਲੋੜ ਹੈ TV84 ਨੂੰ ਡੋਨੇਟ ਕਰਨ ਦੇ ਲਈ ਤੁਸੀਂ ਸਾਡੀ ਵੈਬਸਾਈਟ www.tv84.tv ਤੇ ਜਾ ਕੇ ਸਾਨੂੰ ਡੋਨੇਟ ਕਰ ਸਕਦੇ ਹੋ ਤੇ ਮੰਥਲੀ ਡੋਨੇਸ਼ਨਸ ਦੇ ਲਈ ਪਲੈਜ ਕਰ ਸਕਦੇ ਹੋ ਜੇ ਚੈੱਕ ਰਾਹੀਂ ਡੋਨੇਟ ਕਰਨਾ ਚਾਹੁੰਦੇ ਹੋ ਤਾਂ TV84 ਦੇ ਨਾਮ ਦਾ ਚੈੱਕ ਬਣਾ ਕੇ ਤੁਸੀਂ ਸਾਨੂੰ ਸਾਡੇ ਐਡਰੈਸ ਤੇ ਭੇਜ ਸਕਦੇ ਹੋ 3601 37th Avenue ਲੌਂਗ ਆਈਲੈਂਡ ਸਿਟੀ ਨਿਊਯਾਰਕ 11101 ਇੱਕ ਵਾਰ ਵੈਬਸਾਈਟ ਮੈਂ ਦੁਬਾਰਾ ਰਿਪੀਟ ਕਰਦਿਆਂ ਡਬਲਿਊ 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 ਡੋਟ
tv84.tv। ਵਿਊਅਰਸ, ਇਸ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਦੁਬਾਰਾ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ। ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।